वाइट कलर की कार है किसी इंपलॉय की है और नॉन टीचिंग इंपलॉय की है वो गड्डी च शराब पी के तीन मुंडे गेड़े मारते हैं वो गेड़े एक या दो नहीं होंगे वो गेड़े लगातार तीन चार गेड़े बिल्कुल स्लो स्पीड तीन कुड़ियों ने ताड़ के लंघते साढ़े को इस सूरमे की वीडियो पई है जिदे सूरमे ने पछाण कढ लो कुड़ी के गलावे हाथ पाया ओदा सार रुक गया ते ओ कुड़ी हस्पताल दे विच है ये बहुत सारे विद्यार्थी इतने कहने तैयार होंगे कि गड्डी से खड़ के शराबा पीने ने उरे यूनिवर्सिटी एक विद्या का दारा है इतने शराब खड़ के शराब पीनी बहुत गलत गल है अस आई गेड़िया मारेंगे अस तो आई करेंगे तुम रोक के दिखाओ पटियाला की पंजाबी यूनिवर्सिटी विच विद्यार्थियों ते बारूद दारू पी के आए कुछ गुंडिया वालों हमला करने का मामला सामने आया है जिस विच सत नौजवान विद्यार्थी और एक महिला विद्यार्थी जख्मी हो गए जिन्हां नूं इलाज लई सरकारी रजिंद्रा हस्पताल विखे दाखिल करवाया गया इस सारी घटना की वीडियो भी विद्यार्थियों वालों बनाई गई है एक बार पहला नजर मारो इस वीडियो दे जो राजू है यूनिवर्सिटी विच ही ड्यूटी करता है उन्होंने मांग की है कि उसनु भी गिरफ्तार किया जाए कल रात 10 बजे की घटना है कल असी उरे लाइब्रेरी पढ़ रहे थे जो असी शामी मतलब इतने पढ़ना आने 9 बजे तो बाद अपने रात की सानू अलाउ किया होया है कि असं पढ़ सकते हैं उरे तो मतलब जो असं देखते हैं कि 10 बजे ये गड्डी है एक स्कॉर्पियो वाइट कलर की कार है किसी इंपलॉय की है उरे नॉन टीचिंग इंपलॉय की है वो गड्डी से शराब पी के तीन मुंडे गेड़े मारते हैं वो गेड़े एक या दो नहीं होंगे वो गेड़े लगातार तीन चार गेड़े बिल्कुल स्लो स्पीड तीन कुड़ियों ने ताड़ के लंघते हैं वो गड्डी ने जो असी गड्डी का नंबर नोट करके जो सिक्योरिटी ने दिता जाता है सिक्योरिटी वाले कहें असं पता करते हैं पता चलता कि गड्डी इंपलॉय की है तो उन्होंने असं कहने भी इतने लैके आओ एवं किमें गेड़िया मार रहे हैं सिक्योरिटी का काम बनता है कि उन्होंने गेड़िया मारने तो रोके ये विद्यार्थियों का काम नहीं असं उन्होंने दसिया उन्होंने बकायदा किया कि उन्होंने लैके आओ जो सिक्योरिटी वाले उन्होंने लैके आते हैं वो गड्डी सानू देख के भजा के लै जाते हैं वापिस जो वो इन्ने सच्चे सच्चे होंगे जो उन्होंने गेड़िया नहीं मारिया तो उत्थे खड़े वो चले गए जो असं उन्होंने कहा सिक्योरिटी वाले भजे क्यों ने तो फिर वो अपनी गड्डी खड़ा के दूजी बलैरो गड्डी चाहते हैं तो राजू इतने प्रधान है नॉन टीचिंग का 2019 का तो वह आता है वो विचोलगिरी करता के वह कहें रिटन कंप्लेंट दो असं सवेरे देखा अस कि सवेरे नहीं देखना सवेरे देखने का मतलब ही है नहीं वह बंदा इतने है वो साढ़े सामने गल कर कि उन्हें एवं क्यों किया असं उन्होंने पूछा कि रिटन कंप्लेंट दी उस पे कोई रिएक्शन आया हाले तक कोई नहीं राती असं मतलब 12 बजे तक गल हुई है सवेरे असं जो एक गल करते हैं कि यह गड्डी की कंप्लेंट कली असं पहली बार नहीं की यदि कंप्लेंट ने सब तो पहला बहुत जन ने की 7-8 बार यदि कंप्लेंट हो चुकी है इतने जो सिक्योरिटी मैनेजर ने गुरतेज सिंह जी उन्होंने भी कहा है कि असं इन्होंने पहला वार्निंग दे चुके हैं जो आप मान रहे नहीं कि असं वार्निंग दे चुके हैं घटना बार बार उ गड्डी से क्यों होंगे ने वह गड्डी कले असी नहीं देखी है बहुत सारे विद्यार्थी इतने कहने तैयार होंगे कि गड्डी से खड़ के शराबा पीते हैं उरे यूनिवर्सिटी एक विद्या का दारा है इतने शराब खड़ के शराब पीनी बहुत गलत गल है जिन्होंने शराबा पीनिया वो बाहर रहन या आपके घर च बैठ के पीन एवं शराबा पी के इतने गेड़िया बनता उन्होंने तो कोई मतलब नहीं बनता अज शामी जो असं उरे खड़े हाँ ये आते हैं उरे आके विद्यार्थियों कट्ठे करते हैं लाइब्रेरी के अंदर जाके कहते हैं कि तुम्हें बहर हो आपका पक्ष रखना है इतने आके PRSU से एलीगेशन लाने कि इन्होंने जो साढ़े बंद ने माफ़ी मांग ली इन्होंने वीडियो क्यों पाई है असं उन्होंने दसना चाहते थे कि जो असं वीडियो पाई है मतलब इन्होंने कुछ गलत किया ताकि अगर तो होवे ना है ना ये कहने सू नत्थ पाई है असं तो आई गेड़िया मारेंगे असं तो आई करेंगे सूँ रोक के दिखाओ बहुत व्डे व्डे एलीगेशन लाए ने यूनि विद्यार्थियों ने जत्थेबंद ने कि कुड़ियाँ इतने रात को क्यों घूमदिया ने यह कहते तुम्हें आजादी पढ़न नहीं मिलेगी मतलब जो असं पढ़ते हैं तो सूँ माइंड फ्रैश करने थोड़ी फ्रैश एयर भी चाहिए इसलिए असं बाहर भी आ सकते हैं यदा कोई मतलब नहीं है जी सूँ पढ़ने मिले असं लाइब्रेरी के अंदर डके जाइए तो असं बाहर आने तो सा आपकी आजादी है
ਅਸੀਂ ਜੋ ਚਾਹੇਗਾ ਉਹ ਕਰ ਸਕਦੇ ਹਾਂ ਪਰ ਇਹਦਾ ਮਤਲਬ ਇਹ ਨਹੀਂ ਕਿ ਅਸੀਂ ਦੂਜਿਆਂ ਨੂੰ ਤੰਗ ਕਰੀਏ ਇਹ ਬੰਦੇ ਜਿਹੜੇ ਉਹਦੇ ਇੰਪਲੋਏ ਵੀ ਨਹੀਂ ਹੈਗੇ ਉਹ ਆ ਕੇ ਸਾਨੂੰ ਦੱਸਣਗੇ ਕਿ ਅਸੀਂ ਉਰੇ ਕੀ ਕਰਨਾ ਹੈ ਕੀ ਨਹੀਂ ਕਰਨਾ ਅਸੀਂ ਆਪਦੇ ਪੜ੍ਹੀਏ ਅਸੀਂ ਆਪਦਾ ਕੰਮ ਕਰਦੇ ਹਾਂ ਪਰ ਅਸੀਂ ਕਿਸੇ ਨੂੰ ਤੰਗ ਨਹੀਂ ਕਰਦੇ ਇਹ ਸ਼ਰਾਬਾਂ ਪੀਂਦੇ ਨੇ ਛੇੜਖਾਨੀ ਕਰਦੇ ਨੇ ਕਹਿੰਦੇ ਅਸੀਂ ਕਿਸੇ ਨੂੰ ਛੇੜਿਆ ਨਹੀਂਗਾ ਇਹ 'ਚ ਕੋਈ ਕਸਰ ਨਹੀਂ ਰਹਿ ਜਾਂਦੀ ਜੇ ਉਹ ਤਾੜ ਕੇ ਲੰਘ ਸਕਦੇ ਨੇ ਕੱਲ੍ਹ ਉਹ ਕਿਸੇ ਨੂੰ ਛੇੜ ਵੀ ਸਕਦੇ ਨੇ ਜੇ ਛੇੜਨਗੇ ਤਾਂ ਅਸੀਂ ਫਿਰ ਮੂੜ ਤੋੜ ਜਵਾਬ ਵੀ ਦੇਵਾਂਗੇ ਅੱਜ ਉਹਨਾਂ ਨੇ ਕੋਈ ਹਮਲਾ ਵਗੈਰਾ ਵੀ ਕੀਤਾ ਹਮਲੇ ਦੀ ਗੱਲ ਹੈ ਕਿ ਸ਼ਾਮੀ ਉਰੇ ਇਕੱਠੇ ਹੋਏ ਸ਼ਾਮੀ ਉਰੇ ਇਕੱਠੇ ਹੋ ਕੇ ਪਹਿਲਾਂ ਉਹਨਾਂ ਨੇ ਬਕਵਾਸਬਾਜ਼ੀ ਕੀਤੀ ਹੈ ਵਿਦਿਆਰਥੀ ਜਥੇਬੰਦੀਆਂ ਦੇ ਖਿਲਾਫ ਨਾਰੇ ਮਾਰੇ ਨੇ ਜਦੋਂ ਅਸੀਂ ਗੱਲ ਕਰਨ ਦੇ ਉਹਦੇ 'ਚ ਹੋਏ ਤੇ ਕਹਿੰਦੇ ਅਸੀਂ ਗੱਲ ਨਹੀਂ ਕਰਨੀ ਉਹਨਾਂ ਨੇ ਸਾਡੇ ਤੇ ਸਿੱਧੇ ਹਮਲੇ ਕੀਤੇ ਨੌ ਵਿਦਿਆਰਥੀਆਂ ਦੇ ਉਹਦੇ ਸਿਰ ਪਾੜੇ ਗਏ ਨੇ ਤਿੰਨ ਉਹਦੇ 'ਚੋਂ ਸੀਰੀਅਸ ਨੇ ਉਹਨਾਂ ਨੂੰ ਹਸਪਤਾਲ ਲੈ ਕੇ ਜਾਈ ਇੱਕ ਕੁੜੀ ਦਾ ਗਲਾਵਾਂ ਫੜਿਆ ਗਿਆ ਹੈ ਤੇ ਉਹ ਕੁੜੀ ਬੇਹੋਸ਼ ਹੋ ਗਈ ਤੇ ਉਹਨੂੰ ਹਸਪਤਾਲ ਲੈ ਕੇ ਗਏ ਨੇ ਤੇ ਅੱਜ ਕੱਲ ਕੋਰੋਨਾ ਦੇ ਟਾਈਮ 'ਚ ਹਸਪੀਟਲ ਵਾਲੇ ਵੀ ਤੁਹਾਨੂੰ ਪਤਾ ਹੀ ਹੈ ਕਿ ਮਾਹੌਲ ਚੱਲ ਰਿਹਾ ਆ ਉਹ ਵੀ ਕਿਸੇ ਜ਼ਖਮੀ ਨੂੰ ਲੈਣ ਤੋਂ ਇਨਕਾਰ ਕਰਦੇ ਨੇ ਤੇ ਫਿਰ ਵੀ ਅਸੀਂ ਕਿਹਾ ਅਥਾਰਟੀ ਦਾ ਕੰਮ ਇਹ ਉਹਨਾਂ ਨੂੰ ਇਲਾਜ ਕਰਵਾਇਆ ਜਾਵੇ ਉਹਨਾਂ ਦਾ ਤੇ ਜਿਹੜੇ 9 ਬਾਕੀ ਜ਼ਖਮੀ ਹੋਏ ਨੇ ਉਹ ਇੱਥੇ ਹੀ ਨੇ ਕੁਝ ਕੁ ਠੀਕ ਨੇ ਕੁਝ ਕੁ ਹਸਪਤਾਲਾਂ 'ਚ ਨੇ ਸਾਡੇ ਕੋਲੇ ਇਸ ਸੂਰਮੇ ਦੀ ਵੀਡੀਓ ਪਈ ਆ ਜਿਹਦੇ ਵਿੱਚ ਇਸ ਸੂਰਮੇ ਨੇ ਪਛਾਣ ਕੱਢ ਲਓ ਕੁੜੀ ਦੇ ਗਲਾਵੇਂ ਦੇ ਵਿੱਚ ਹੱਥ ਪਾਇਆ ਉਹਦਾ ਸਾਹ ਰੁਕ ਗਿਆ ਤੇ ਉਹ ਕੁੜੀ ਹਸਪਤਾਲ ਦੇ ਵਿੱਚ ਹੈ ਸ਼ਰਮ ਆਉਣੀ ਚਾਹੀਦੀ ਹੈ ਇਹੋ ਜਿਹੇ ਬੰਦਿਆਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਚੱਪਣੀ ਦੇ ਵਿੱਚ ਨੱਕ ਡਬੋ ਕੇ ਜਿਹੜਾ ਮਰ ਜਾਣਾ ਚਾਹੀਦਾ ਹੈ ਲਾਨਤ ਹੈ ਇਹਦੇ ਲੋਕਾਂ ਤੇ ਲਾਨਤ ਹੈ ਇਹਦੇ ਲੋਕਾਂ ਤੇ ਜਿਹੜੇ ਲੋਕ ਮਤਲਬ ਇਹੋ ਜਿਹੀਆਂ ਘਟਨਾਵਾਂ ਕਰਦੇ ਨੇ ਗੁੰਡਾਗਰਦੀ ਕਰਦੇ ਨੇ ਯੂਨੀਵਰਸਿਟੀ ਦੇ ਵਿੱਚ ਕੱਲ ਦੀ ਘਟਨਾ ਤੇ ਅੱਜ ਦੁਬਾਰਾ ਹੋਇਆ ਨੌ ਸਾਡੇ ਸਾਥੀਆਂ ਦੇ ਸੱਟਾਂ ਲੱਗੀਆਂ ਨੇ ਸਿਰ ਪਾਟੇ ਨੇ ਟਾਂਕੇ ਲੱਗੇ ਨੇ ਅਮੋਲਕ ਬੈਠਾ ਬੈਠਾ ਬੇਹੋਸ਼ ਹੋਇਆ ਮੇਰੇ ਸਾਹਮਣੇ ਅੱਖਾਂ ਦੇ ਬੇਹੋਸ਼ ਹੋਇਆ ਮੇਰੀ ਕਮੀਜ਼ ਪਾਟੀ ਹੈ ਅਵਰਿੰਦਰ ਦੀ ਕਮੀਜ਼ ਪਾਟੀ ਹੈ ਖੂਨਾ ਜਿਹੜਾ ਸਿਰ ਹੈ ਸਿਰ ਪਾਟੇ ਨੇ ਖੂਨ ਤਟੀਰੀਆਂ ਵਾਂਗੂ ਵਹਿੰਦਾ ਸੀਗਾ ਤੇ ਇਹ ਸਾਰਾ ਕੁਝ ਆ ਜਿਹੜਾ ਉਹ ਯੂਨੀਵਰਸਿਟੀ ਪ੍ਰਸ਼ਾਸਨ ਦੀਆਂ ਅੱਖਾਂ ਦੇ ਸਾਹਮਣੇ ਹੋਇਆ ਕੈਪਟਨ ਵਿੱਚ ਦੂਜੇ ਪਾਸੇ ਫੜੇ ਗਏ ਦੋਸ਼ੀ ਨੇ ਕਿਹਾ ਕਿ ਉਹ ਯੂਨੀਵਰਸਿਟੀ ਵਿੱਚ ਸੈਰ ਕਰ ਰਿਹਾ ਸੀ ਜਦੋਂ ਉਸਨੇ ਵੇਖਿਆ ਕਿ ਲੜਾਈ ਹੋ ਰਹੀ ਹੈ ਤਾਂ ਉੱਥੇ ਆ ਕੇ ਖੜਾ ਹੋ ਗਿਆ ਇਸ ਵਿੱਚ ਉਸਦਾ ਕੋਈ ਹੱਥ ਨਹੀਂ ਹੈ ਨਹੀਂ ਬਾਈ ਮੈਂ ਗਰਾਊਂਡ ਆਉਂਦਾ ਜਿੰਮਾ ਬੰਦ ਨੇ ਇਸ ਕਰਕੇ ਮੈਂ ਗਰਾਊਂਡ ਆਉਂਦਾ ਸੀ ਅੱਜ ਮੈਂ ਜੂਸ ਪੀ ਕੇ ਜਾਣ ਲੱਗਿਆ ਸੀ ਰੌਲਾ ਚੱਲ ਰਿਹਾ ਸੀ ਉਹ ਦੇਖਣ ਲੱਗ ਗਏ ਰਹਿਣ ਵਾਲੇ ਕਿੱਥੇ ਨੇ ਬਾਈ ਅਸੀਂ ਦੌਣ ਦੇ ਰਹਿਣ ਵਾਲੇ ਜਦ ਤੁਹਾਡੇ ਐਲੀਗੇਸ਼ਨ ਲੱਗੇ ਪਰ ਤੁਹਾਡੀ ਕਹਿੰਦੇ ਵੀਡੀਓ ਬਜਾਣ ਬਾਈ ਜੇ ਕਹਿ ਰਹੇ ਕੁੜੀ ਦੇ ਗਲੇ ਨੂੰ ਹੱਥ ਪਾਇਆ ਇਹ ਕਹਿ ਰਹੇ ਨੇ ਵੀਡੀਓ ਦਿਖਾ ਦੇਣ ਮੈਂ ਮੰਨ ਲਾਂਗਾ ਜੋ ਮੈਨੂੰ ਕਹਿਣਗੇ ਮੈਂ ਸੌਰੀ ਕਹਿਣਗੇ ਸੌਰੀ ਮੰਗ ਲਾਂਗਾ ਪਰ ਮੈਂ ਗਲੇ ਨੂੰ ਹੱਥ ਨਹੀਂ ਪਾਇਆ ਬਾਕੀ ਪਤਾ ਨਹੀਂ ਉਧਰ ਮੌਕੇ ਤੇ ਪਹੁੰਚੇ ਥਾਣਾ ਅਰਬਨ ਸਟੇਟ ਦੇ ਇੰਚਾਰਜ ਰੋਨੀ ਸਿੰਘ ਨੇ ਕਿਹਾ ਕਿ ਫਿਲਹਾਲ ਪੁਲਿਸ ਨੇ ਇੱਕ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਹੈ ਅਤੇ ਬਾਕੀਆਂ ਦੀ ਭਾਲ ਜਾਰੀ ਹੈ ਅੱਜ ਪੰਜਾਬੀ ਯੂਨੀਵਰਸਿਟੀ ਦੇ ਸਿਕਿਉਰਿਟੀ ਇੰਚਾਰਜ ਵੱਲੋਂ ਸਾਨੂੰ ਇਤਲਾਹ ਮਿਲੀ ਸੀਗੀ ਕਿ ਇੱਥੇ ਕੋਈ ਕਲੈਸ਼ ਹੋਇਆ ਤਾਂ ਉਸ 'ਤੇ ਪਹੁੰਚ ਕੇ ਅਸੀਂ ਪ੍ਰਾਈਮ ਆਫੀਸੀਆ ਸਾਰੀ ਗੱਲ ਸੁਣੀ ਹੈ ਇਹਨਾਂ ਦੀ ਕਿ ਕੁਛ ਇੱਥੇ ਗਲਤ ਹਰਕਤਾਂ ਕਰ ਰਹੇ ਸੀਗੇ ਉਹਨਾਂ ਨੂੰ ਇੱਥੇ ਦੇ ਸਟੂਡੈਂਟਸ ਨੇ ਫੜ ਲਿਆ ਸੀਗਾ ਅਤੇ ਕੁਛ ਬੰਦੇ ਇਹਨਾਂ 'ਚੋਂ ਜ਼ਖਮੀ ਵੀ ਹੋਏ ਨੇ ਔਰ ਰਜਿੰਦਰਾ ਹਸਪਤਾਲ ਵਿਖੇ ਦਾਖਲ ਹੋਏ ਨੇ ਉਹਨਾਂ ਦਾ ਬਿਆਨ ਲਿਖ ਕੇ ਅਸੀਂ FIR ਦਰਜ ਕਰਕੇ ਅਗਲੀ ਕਾਰਵਾਈ ਕਰ ਜਿਹੜੇ ਮੁੰਡੇ ਕਿੱਥੇ ਦੇ ਰਹਿਣ ਵਾਲੇ ਸੀ ਜਿਹੜੇ ਯੂਨੀਵਰਸਿਟੀ ਦੇ ਹੀ ਪੜ੍ਹ ਰਹੇ ਸੀ ਜਾਂ ਕਿਸ ਤੋਂ ਇਹ ਤਾਂ ਜੀ ਇਹਨਾਂ ਦੇ ਬਿਆਨਾਂ ਤੋਂ ਬਾਅਦ ਹੀ ਪਤਾ ਲੱਗੂਗਾ ਕੌਣ ਸੀਗੇ ਕੌਣ ਨਹੀਂ ਅਤੇ ਹੁਣ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਏਗੀ ਅਤੇ ਜਿਹੜੇ ਜ਼ਖਮੀ ਨੇ ਉਹਨਾਂ ਦੇ ਬਿਆਨ ਲਿਖ ਕੇ ਅਸੀਂ ਪਰਚਾ ਦਰਜ ਕਰ ਰਹੇ ਹਾਂ ਅਤੇ ਅੱਗੇ ਦੀ ਕਾਰਵਾਈ ਸਰ ਜਿਸ ਤਰ੍ਹਾਂ ਆਊਟਸਾਈਡਰ ਆ ਰਹੇ ਨੇ ਕਿ ਸ਼ਰਾਬ ਵੀ ਫੜੀ ਗਈ ਸੀ ਤੁਹਾਨੂੰ ਨਹੀਂ ਲੱਗਦਾ ਵੀ ਜਿਹੜੀ ਸਿਕਿਉਰਿਟੀ ਉਹਨੂੰ ਵੀ ਇਸ ਤਰ੍ਹਾਂ ਦੀ ਜ਼ਿੰਮੇਵਾਰੀ ਤੋਂ ਭੱਜਣਾ ਨਹੀਂ ਚਾਹੀਦਾ ਕਿ ਆਊਟਸਾਈਡਰ ਆਉਂਦੇ ਨੇ ਅਤੇ ਹਮਲਾ ਕਰਕੇ ਚਲੇ ਜਾਂਦੇ ਨੇ ਸ਼ਰਾਬ ਆ ਜਾਂਦੀ ਯੂਨੀਵਰਸਿਟੀ 'ਚ ਇਹ ਵੀ ਪੁਲਿਸ ਤਫਤੀਸ਼ ਕਰੂਗੀ ਦੇਖੋ ਜੀ ਉਹਦਾ ਮੁਕੱਦਮਾ ਦਰਜ ਹੈ ਐਕਸਾਈਜ਼ ਐਕਟ ਦੇ ਅਧੀਨ ਅਤੇ ਉਹਦੇ ਅੰਡਰ ਵੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਅਤੇ ਇਸ ਮੈਟਰ 'ਚ ਵੀ ਇਨਵੈਸਟੀਗੇਸ਼ਨ ਹੋਊਗੀ ਬਾਕੀ ਜਿਹੜਾ ਯੂਨੀਵਰਸਿਟੀ ਦਾ ਆਪਣਾ ਐਡਮਿਨਿਸਟ੍ਰੇਟਿਵ ਹੈ ਉਹ ਯੂਨੀਵਰਸਿਟੀ ਕਰ ਰਹੀ ਹੈ ਅਤੇ ਉਹ ਕਰੂਗਾ ਦੇਖੋ ਜੀ 5 ਬੰਦਿਆਂ ਦਾ ਸਾਨੂੰ ਪਤਾ ਲੱਗਿਆ ਬਾਕੀ ਉੱਥੇ ਪਹੁੰਚ ਕੇ ਪਤਾ ਲੱਗੂਗਾ ਲੜਕੀਆਂ ਦੀ ਖੜੀ ਸਾਨੂੰ ਕੁਛ ਨਹੀਂ ਇਹੋ ਜਿਹਾ ਦੱਸਿਆ ਗਿਆ ਜੋ ਸਾਨੂੰ ਦੱਸਿਆ ਗਿਆ ਉਹਦੇ ਮੁਤਾਬਕ ਅਸੀਂ ਕਾਰਵਾਈ ਕਰ ਰਹੇ ਹਾਂ ਪਟਿਆਲਾ ਤੋਂ ਕਮਲਜੀਤ ਕੰਬੋਜ਼ ਦੀ ਰਿਪੋਰਟ ਫਗਵਾੜਾ ਦੇ ਵਿੱਚ ਆਸ਼ੂ ਦੀ ਹੱਟੀ ਦਾ ਖੁੱਲ੍ਹਾ ਚੈਲੰਜ ਜਿੱਥੋਂ ਤੁਹਾਨੂੰ ਮਿਲਣਗੇ ਸ਼ਹਿਰ ਵਿੱਚ ਸਭ ਤੋਂ ਸਸਤੇ ਰੇਟ ਤੇ ਸੂਟ ਲਹਿੰਗੇ ਸਾੜੀਆਂ ਤੇ ਪਲਾਜ਼ੋ ਆਸ਼ੂ ਦੀ ਹੱਟੀ ਦਾ ਇੱਕ ਹੀ ਵਾਅਦਾ ਤੁਹਾਨੂੰ ਮਿਲਣਗੇ ਵਧੀਆ ਕੁਆਲਿਟੀ ਦੇ ਕੱਪੜੇ ਪਰ ਰੇਟ ਨਹੀਂ ਹੋਵੇਗਾ ਜ਼ਿਆਦਾ ਇੱਕ ਵਾਰ ਵਿਜ਼ਿਟ ਜ਼ਰੂਰ ਕਰੋ ਆਸ਼ੂ ਦੀ ਹੱਟੀ ਓਪੋਜ਼ਿਟ ਬੱਸ ਸਟੈਂਡ ਫਗਵਾੜਾ